ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਵੀਰ ਬੱਬਲ ਹਾਂਡਾ। ਸਭ ਨੂੰ ਮੇਰੀ ਸਤਿ ਸ੍ਰੀ ਅਕਾਲ। ਅੱਜ ਜੋ ਮੈਂ ਨੁਸਖਾ ਦੱਸਣ ਜਾ ਰਿਹਾ, ਇਸ ਤੋਂ ਪਹਿਲਾਂ ਮੈਂ ਛਪਾਕੀ, ਕੰਨਾਂ ਦੀ ਇਨਫੈਕਸ਼ਨ, ਖੂਨੀ ਬਵਾਸੀਰ ਬਾਰੇ ਦੱਸਿਆ ਸੀ। ਅੱਜ ਮੈਂ ਛੋਟੇ ਛੋਟੇ ਬੱਚਿਆਂ ਬਾਰੇ, ਜਿਹਨੂੰ ਸਾਰੀ ਦੁਨੀਆ ਸਾਧੂ ਸੰਤ ਵੀ ਪਿਆਰ ਕਰਦੇ ਹੈ। ਜਦੋਂ ਬੱਚਾ ਪੈਦਾ ਹੁੰਦਾ ਹੈ ਉਹਦੇ ਹਲਕੀ ਹਲਕੀ ਖਾਂਸੀ ਆਉਂਦੀ ਹੈ ਤੇ ਮਾਂ ਦੇ ਦਿਲ ਦੇ ਵਿੱਚ ਵੀ ਆਉਂਦਾ ਅੱਜ ਮੇਰੇ ਬੱਚੇ ਨੂੰ ਖਾਂਸੀ ਹੈ। ਜੋ ਬੱਚਾ ਦੁੱਧ ਪੀਂਦਾ ਹੈ ਤਾਂ ਮਾਂ ਵਿਕਸ ਦੀ ਗੋਲੀ ਮੂੰਹ 'ਚ ਪਾ ਕੇ ਉਸ ਬੱਚੇ ਨੂੰ ਦੁੱਧ ਪਿਆਣਾ ਸ਼ੁਰੂ ਕਰਦੇ। ਹਲਕੀ ਖਾਂਸੀ, ਉਸੇ ਵਕਤ ਆਰਾਮ। ਜਦੀ ਜ਼ਿਆਦਾ ਉਹਨਾਂ ਦੀ ਛਾਤੀ ਬਲੋਕ ਹੈ, ਜ਼ਿਆਦਾ ਖਾਂਸੀ ਕਰਦਾ ਹੈ, ਨਜ਼ਲਾ ਵੀ ਹੈ, ਕੋਲਡ ਵੀ ਹੈ, ਤੇ ਮਾਂ ਨੂੰ ਕੀ ਕਰਨਾ ਚਾਹੀਦਾ ਹੈ ਕਿ ਸ਼ਹਿਦ ਤੇ ਅਦਰਕ ਦਾ ਰਸ ਮਿਲਾ ਕੇ ਉਸ ਨੂੰ ਪੀ ਲਵੇ। 1 ਮਿੰਟ ਬਾਅਦ ਉਸ ਬੱਚੇ ਨੂੰ ਦੁੱਧ ਪਿਲਾਣਾ ਸ਼ੁਰੂ ਕਰ ਦੇ। ਵਿਸ਼ਵਾਸ ਹੈ ਮੈਨੂੰ ਪਰਮਾਤਮਾ ਦੇ ਉੱਤੇ ਪੂਰਾ ਕਿ ਤੁਹਾਡਾ ਬੱਚਾ ਛਾਤੀ, ਕੋਲਡ, ਖਾਂਸੀ ਤੋਂ ਰਹਿਤ ਰਹੇਗਾ ਔਰ ਬਿਲਕੁਲ ਸਵਾਸਥ ਰਹੇਗਾ। ਇੰਗਲਿਸ਼ ਦਵਾਈਆਂ ਨਾਲੋਂ ਇਹ ਨੁਕਤੇ ਅਜ਼ਮਾਉਣੇ ਚਾਹੀਦੇ ਹੈ ਕਿ ਮੈਂ ਇਹੀ ਕਹਾਂਗਾ ਦੁਨੀਆ ਦੇ ਸਾਰੇ ਬੱਚੇ ਸਦਾ ਹੀ ਸਲਾਮਤ ਰਹਿਣ, ਖੁਸ਼ ਰਹਿਣ, ਉਹਨਾਂ ਨੂੰ ਕਦੀ ਕੋਲਡ, ਖਾਂਸੀ, ਕੋਈ ਬਿਮਾਰੀ ਨਾ ਹੋਵੇ। ਅੱਜ ਮੈਂ ਮਾਵਾਂ ਨੂੰ ਇਹੀ ਗੱਲ ਕਹਾਂਗਾ ਕਿ ਵਿਕਸ, ਖਾਂਸੀ ਹਲਕੀ ਹੈ ਤੇ ਵਿਕਸ ਚੂਸ ਕੇ ਯਾਨੀ ਉਸ ਬੱਚੇ ਨੂੰ ਆਪਣੇ ਦੁੱਧ ਪਿਲਾਣਾ ਸ਼ੁਰੂ ਕਰ ਦੇ। ਜਦ ਜ਼ਿਆਦਾ ਹੈ ਤੇ ਉਸ ਨੂੰ ਸ਼ਾਇਦ ਅਦਰਕ ਦਾ ਰਸ ਮਿਲਾ ਕੇ ਆਪ ਲਵੇ ਤੇ ਉਸ ਨੂੰ ਦੇਵੇ ਤੇ ਹਲਕਾ ਹਲਕਾ ਦੂਰੋਂ ਦੂਰੋਂ, ਜੇ ਛੋਟਾ ਬੱਚਾ ਹੈ ਤੇ ਵਿਕਸ ਲਾ ਕੇ ਦੂਰੋਂ ਦੂਰੋਂ ਰਾਤੀ ਸੁੱਤੇ ਪਏ ਇਸ ਤਰ੍ਹਾਂ ਸੰਘਾਣੀ ਚਾਹੀਦੀ ਹੈ ਤੇ ਥੋੜ੍ਹੀ ਜਿਹੀ ਹਲਕੀ ਹਲਕੀ ਲਗਾ ਸਕਦੇ ਹੋ। ਤੁਹਾਡਾ ਬੱਚਾ ਹਮੇਸ਼ਾ ਸਲਾਮਤ, ਖੁਸ਼ ਰਹੇਗਾ, ਉਹ ਖਾਂਸੀ ਰਹਿਤ, ਬਿਮਾਰੀ ਤੋਂ ਰਹਿਤ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।